जेकर तुसी ने हजे तक चैनल नूं सबसक्राइब नहीं किया तो सबसक्राइब कर लो ते नाल ही बैल दे आइकॉन ते क्लिक करो जिस नाल तुहानूं चैनल दी लेटेस्ट वीडियो दा नोटिफिकेशन मिलता रहूगा। हेलो, सत श्री अकाल सारे जी, किदां ठीक ठाक हो सारे? प्रांतीप उपल अपना भाई गुरप्रीत चीमा की हाल चाल मेरे सारे भीर का, ते हो सुनाओ सारे ठीक ठाक हो? ते थोड़ा लेट हो गया आप जीतन डाली, आप मेरे कई भीर शायद भी जो थोड़ा पिछे मुद्दा होया सी चले सी गलबात भी शायद वो बेस से आपते नहीं कोई अपना जवाब नहीं देना क्योंकि मेरे वीर ने मेरे चाह मैं प्यार करते उन्होंने मैनू मेरा समा फिर समा जवाब आपे दूगा। ठीक है जी, तो आप अज लाइव हुए हैं, चलो मैनू जो ना मैसेज तो पेज पर बहुत वीर मैसेज होंगे नवे मुंडिया के कई माता मेरा फर्ज बनता कि आप सलाह दी सारे कबड्डी जो नवे मुंडे खेलना चाहते हैं, तो चलो आप मैसेज करते हैं, मैं रिप्लाई भी सारे करता कर दिया सारे ना। अच्छा आप तो जिदा मैनू बहुत मैसेज आते थे हम जिदा ना मैच मूच ऑफ सीजन शुरू हो गया इन्होंने दिनों ना जिदा शुरू हो जाते ट्रेनिंग कोचिंग कह लो कोचिंग कैंप शुरू हो जाते फिर हम गर्मियाँ चलते आ कोचिंग करवाते अपना अमरीक खोसाकोटला भाई आ गया। हाँ अमरीक भाई कहने ठीक है, अच्छ आप मतलब लाइव हो ना जो इन्होंने दिन ना गर्मियों फिर कोचिंग कैंप शुरू हो जाते हैं तो मैं बहुत मैसेज आते बहुत इदा हाँ भी बाई जी कि वधिया कितने कोई करते मैसेज करते साडा मुंडा हम 11वीं पढ़ता 12वीं अं कबड्डी खिलानी चाहते हाँ कि कितने कैंप लवाइए कितने कोचिंग देिए कि वधिया आ बहुत ज़्यादा मैसेज आते इदा तो चलो आप मुद्दे से हुए आप जिदा हम गर्मियों शुरू हो गए कैंप लगते आ चलो बहुत वधिया गल आ। तो मैं एक हम दस रहा जो ना नवे प्लेयर होंगे नवे प्लेयर ट्राई करना उन्होंने घर दे भी जो ना आप घर घर रह के मेहनत करनी आ चलो तुम लागे लभ लो कि जिदा जिते तुम रोज़ जा सको आ सको उत्थे लभो मेहनत कर ली ना कि तुम घर तो दूर जो घर बहर रहना अपने वो मेरे हिसाब से नवे मुंडे जिदा कह लो भी जिन्हें कबड्डी खेलनी आ गुड नहीं गा कारण कि कारण यह आ जी आप सब तो जरूरी आ खुराक खुराक के नाल मेहनत जरूरी आ तो मेहनत नाल खुराक जरूरी आ तो जेडे आप ना घरों बहर रह के आप मेहनत करके बहर ही खुराक खानी बड़ा स्वाद नहीं आता एकदम मतलब जो गलत दुध आप दुध मुलता लेना वो बॉडी में लगता ही नहीं गा। तो मैं सारे यही कहना भी जिन्हें ना प्ले शौक आ प्लेयर बनना वो घर रह के अपने घर की खुराक खाओ सवेर मेहनत करो तो नवे मुंडे शाम को ग्राउंड में गेम लाया करो जो नवे मुंडे ना कबड्डी वो कबड्डी खेडे आनी आ। ठीक है जी, बाकी प्रैक्टिस करने का फायदा ता ही है जो तुम्हें कबड्डी अदा पेज आदि हो कबड्डी तुम रेट पौनी प्रेस मारनी कुछ फन आता होगा ता ही मेहनत करने का फायदा आ वो दा पेज कि आने दा पेज ग्राउंड च खेडे आने तो एक जो कोचिंग कैंप ये ट्राई करो भी जो लागे जे उस कोच को मेहनत करनी है भी जो लागे ढे आ जिते तुम रोज़ अप डाउन कर सको उत्थे करो। ठीक है जी, तो भी बहर रह के बहर की खुराक खानी आ घर की ना तो एक गरंटी आ नवे मुंडे आ मेहनत करके रोटी खाई रज के ताड़ी शरीर वो भी ए दुध वो लगनी है फिर घर इन्हें गर्मियों जा जिदा सरदाई पिया करो। ठीक है जी, मतलब मेरा कहने का मतलब यही आ भी जिन्हें मेहनत करनी है अपने घर रह के जे कोच को मेहनत करनी है
ਵੀ ਉਹ ਅਪ ਡਾਊਨ ਤੁਸੀਂ ਕਰ ਸਕੋ, ਨਾ ਕਿ ਬਾਹਰ ਰਹਿ ਕੇ। ਅਤੇ ਦੂਜੀ ਗੱਲ ਇਹ ਆ ਜੀ, ਜਿੱਦਾਂ ਨਾ ਹੁਣ ਕਬੱਡੀ ਆ ਨਾ, ਦੇਖੋ ਚਲੋ ਕੋਚ ਕੈਂਪ ਲਾਉਂਦੇ ਆ, ਬਹੁਤ ਵਧੀਆ ਗੱਲ ਆ, ਉਹਨੇ ਫੀਸ ਹੁੰਦੀ ਆ ਪਰ ਮੁੰਡੇ ਦੀ 500 ਰੁਪਈਆ 1000 ਰੁਪਈਆ ਜਿੰਨੀ ਹੁੰਦੀ ਆ, ਚਲੋ ਚਾਹੀਦੀ ਵੀ ਆ। ਦੇਖੋ ਕਬੱਡੀ ਨੇ ਕਿੰਨੇ, ਕਬੱਡੀ ਤੋਂ ਬਹੁਤ ਕੁਛ, ਬਹੁਤ ਲੋਕ ਕਮਾ ਵੀ ਰਹੇ ਆ, ਪਲੇਅਰ ਵੀ ਗਾਂਹ ਮੈਚ ਖੇਡਦੇ ਆ, ਕਈ ਦੇਖੋ ਕਿੰਨਾ ਕੁਛ ਆ ਕਬੱਡੀ ਤੋਂ, ਕਈਆਂ ਦਾ ਰੁਜ਼ਗਾਰ ਚੱਲਦਾ ਇਹਦਾ। ਅਤੇ ਇਹ ਵੀ ਕੋਚਾਂ ਵਿੱਚ ਜਿਹੜੇ ਕੋਚ ਕਰਾਉਂਦੇ ਆ ਉਹਨਾਂ ਦੇ ਵੀ ਜ਼ਰੂਰੀ ਆ, ਚਲੋ ਉਹਨਾਂ ਵੀ ਇੱਕ ਜੋਬ ਉਹਨਾਂ ਦੀ ਅਤੇ ਚਾਹੀਦੇ ਵੀ ਆ। ਚਲੋ ਮੈਂ ਇੱਕ ਇਹ ਸਰ ਬੇਨਤੀ ਕਰਨੀ ਆ ਆਪਣੇ, ਖਾਸ ਕਰ ਨਵੇਂ ਮੁੰਡੇ, ਕੋਚ ਜ਼ਿਆਦਾ ਨਾ ਨਵੇਂ ਮੁੰਡੇ ਜਾਂਦੇ ਆ, ਉਹਦੇ ਘਰ ਦੇ ਜਾਂ ਭੈਣ ਭਰਾ ਕੋਈ ਵੀ ਜਿੱਦਾਂ ਜਿਹੜਾ ਸੁਣਦਾ ਹੋਵੇ, ਵੀ ਜਿਹੜੀ ਫੀਸ ਨਾ ਮੁੰਡਿਆਂ ਨੂੰ ਉਹੀ ਆਪਣੀ ਫੀਸ ਦਿਓ 500 ਰੁਪਈਆ 1000 ਰੁਪਈਆ, ਕਿਉਂਕਿ ਚਲੋ ਲਾਸਟ ਈਅਰ ਮੈਂ ਥੋੜ੍ਹਾ ਜਿਹਾ ਪਤਾ ਕੀਤਾ ਸੀਗਾ, ਕਿਉਂਕਿ ਜਿਹੜਾ ਕੋਚ ਵੀ ਆ ਜਾਂ ਜਿਹੜੇ ਕਈ ਸਾਰੇ ਨਹੀਂ ਮੈਂ ਕਹਿੰਦਾ, ਕਈ ਵੀ ਕੈਂਪ ਲਾਉਂਦੇ ਆ ਮਿਹਨਤ ਕਰਾਉਂਦੇ ਆ, ਉਹ ਫਿਰ ਕਹਿ ਦਿੰਦੇ ਆ ਵੀ ਮੁੰਡਿਆਂ ਨੂੰ ਤੁਹਾਨੂੰ ਅਸੀਂ ਪ੍ਰੋਟੀਨ ਲੈ ਕੇ ਦਿੰਦੇ ਹਾਂ, ਤੁਹਾਨੂੰ ਅਸੀਂ ਸਪਲੀਮੈਂਟ ਲੈ ਕੇ ਦਿੰਦੇ ਹਾਂ, ਤੁਸੀਂ ਪੈਸੇ ਲੈ ਕੇ ਆਓ, ਠੀਕ ਆ ਜੀ। ਅਤੇ ਮੈਂ ਕੋਚਾਂ ਨੂੰ ਬੇਨਤੀ ਕਰਦਾ ਤੁਸੀਂ ਸਿਰਫ ਆਪਣੀ ਮਿਹਨਤ ਕਰਾਓ, ਇਹਨਾਂ ਨੂੰ ਕੋਚਿੰਗ ਕਰਾਓ, ਨਾ ਕਿ ਇਹਨਾਂ ਨੂੰ ਤੁਸੀਂ ਸਪਲੀਮੈਂਟ ਅਤੇ ਪ੍ਰੋਟੀਨ ਲੈ ਕੇ ਦਿਓ। ਇਹ ਬਹੁਤ ਕੰਮ ਚੱਲਦਾ ਪੰਜਾਬ 'ਚ, ਅਤੇ ਸਾਰਿਆਂ ਨੂੰ ਇਹ ਆ ਵੀ ਕੋਚਾਂ ਨੂੰ ਮੇਰੇ ਹੱਥ ਬੇਨਤੀ ਜੋੜ ਕੇ ਬੇਨਤੀ ਆ, ਤੁਸੀਂ ਬਹੁਤ ਵਧੀਆ ਕੰਮ ਕਰਨਾ, ਚਲੋ ਬਹੁਤ ਵਧੀਆ ਜਿੱਦਾਂ, ਪਰ ਉਹਨਾਂ ਨੂੰ ਪ੍ਰੋਟੀਨ ਜਾਂ ਕੁਛ ਹੋਰ ਨਹੀਂ ਦਾ ਉਹ ਵੀ ਤੁਹਾਨੂੰ ਅਸੀਂ ਪ੍ਰੋਟੀਨ ਲੈ ਕੇ ਦਿੰਦੇ ਹਾਂ, ਅਸੀਂ ਵਧੀਆ ਲੈ ਕੇ ਦਿੰਦੇ ਹਾਂ, ਠੀਕ ਆ, ਜਾਂ ਕੋਈ ਸਪਲੀਮੈਂਟ ਲੈ ਕੇ ਦਿੰਦੇ ਹਾਂ, ਸਿਰਫ ਉਹਨਾਂ ਨੂੰ ਮਿਹਨਤ ਕਰਾਓ, ਠੀਕ ਆ ਜੀ। ਅਤੇ ਇਹਨਾਂ ਦੇ ਘਰਦਿਆਂ ਨੂੰ ਵੀ ਇਹੀ ਚਾਹੀਦਾ ਵੀ ਉਹ ਤੁਸੀਂ ਸਿਰਫ ਫੀਸ ਆ ਉਹੀ ਦੇਣਾ, ਵਾਧੂ ਪੈਸੇ ਹੁੰਦੇ ਆ ਨਾ। ਇਹ ਮੈਂ ਤਾਂ ਸਲਾਹ ਦੇ ਰਿਹਾ, ਤਾਂ ਕਹਿ ਰਿਹਾ ਕਿ ਪਿਛਲੇ ਸਾਲ ਇੱਦਾਂ ਹੋਈ ਆ ਵੀ ਕੋਈ ਨੇ ਕਿਹਾ ਵੀ ਤੁਹਾਨੂੰ ਸਮਾਨ ਲਵਾ ਕੇ ਦੇਣਾ, ਮੈਂ ਨਵੇਂ ਮੁੰਡੇ ਸੀਗੇ ਵੀ 25-25 ਹਜ਼ਾਰ ਰੁਪਇਆ ਲੈ ਕੇ ਆ ਘਰੋਂ, ਅਤੇ ਉਹ ਘਰ ਦਾ ਕੋਈ ਭਰਾ ਮੇਰੇ ਨਾਲ ਸੀਗਾ ਗੱਲ ਕਰਦਾ, ਉਹਨੇ ਮੈਨੂੰ ਦੱਸਿਆ ਵੀ ਇੱਦਾਂ ਇੱਥੇ ਮੇਰਾ ਭਰਾ ਕੈਂਪ ਲਾਉਣ ਗਿਆ ਆ, ਉਹਦੇ ਕੋਚ ਨੇ 25 ਹਜ਼ਾਰ ਰੁਪਇਆ ਮੰਗਿਆ ਵੀ ਤੁਹਾਨੂੰ ਸਮਾਨ ਮੈਂ ਲੈ ਕੇ ਦੇਵਾਂ ਆ, ਤੁਸੀਂ ਪੈਸਾ ਲੈ ਕੇ ਆਓ। ਸਰ ਪਹਿਲਾ ਟਰਾਈ ਇਹ ਆ ਵੀ ਘਰ ਪਿੰਡ ਆਪਣੀ ਮਿਹਨਤ ਕਰੋ, ਜਿਹਨੇ ਸ਼ੌਂਕ ਆ ਸਵੇਰ ਜਾਓ ਸ਼ਾਮ ਨੂੰ ਮਿਹਨਤ ਕਰੋ ਆਪਣੀ, ਠੀਕ ਆ। ਜੇ ਕੋਚ ਕਿਸੇ ਕੋਚ ਕੋਲ ਆ ਟਰਾਈ ਕਰੋ ਵੀ ਲਾਗੇ ਲੋਕਲ ਹੋਵੇ ਕੋਚ, ਜਿੱਥੇ ਰੋਜ਼ ਤੁਸੀਂ ਅਪ ਡਾਊਨ ਕਰ ਸਕੋ, ਠੀਕ ਆ ਜੀ। ਅਤੇ ਫਿਰ ਘਰ ਦੀ ਖੁਰਾਕ, ਕਿਉਂਕਿ ਸਭ ਤੋਂ ਵਧੀਆ ਘਰ ਦੀ ਖੁਰਾਕ ਹੁੰਦੀ, ਉਹਦੇ ਵਿੱਚ ਕੋਈ ਰੀਸ ਨਹੀਂ। ਅਤੇ ਆਪਾਂ ਇਹੀ ਸੀਗਾ ਸਲਾਹ ਦੇਣੀ ਸਾਰਿਆਂ ਨੂੰ, ਕੋਈ ਸਾਡਾ ਫਰਜ਼ ਬਣਦਾ ਪਲੇਅਰਾਂ ਦਾ, ਚਲੋ ਨਵੇਂ ਮੁੰਡੇ ਜਿਹਨਾਂ ਨੂੰ ਨਹੀਂ ਪਤਾ ਹੁੰਦਾ, ਕਈਆਂ ਨੂੰ ਘਰਦਿਆਂ ਨੂੰ ਨਹੀਂ ਪਤਾ ਹੁੰਦਾ, ਨਾ ਪਲੇਅਰਾਂ ਨੂੰ ਪਤਾ ਹੁੰਦਾ, ਵੀ ਮਿਹਨਤ ਕਰੋ। ਤਾਂ ਕੋਚਰ ਵੀ ਇਹ ਬੇਨਤੀ ਆ ਵੀ ਹਾਂ ਕੋਚਿੰਗ ਐਪ ਲਾਓ, ਸਿਰਫ ਆਪਣੀ ਫੀਸ ਆ ਉਹ ਲਓ, ਠੀਕ ਹੈ ਜੀ, ਨਾ ਕਿ ਕੋਈ ਸਪਲੀਮੈਂਟ ਕੋਈ ਹੋਰ ਪ੍ਰੋਟੀਨ ਵਗੈਰਾ, ਕਹੋ ਪਲੇਅਰਾਂ ਨੂੰ ਨਹੀਂ ਲੈ ਕੇ ਦੇਣਾ। ਇਹੀ ਸੀਗਾ ਅੱਜ ਆਪਣਾ, ਮੇਰਾ ਮਕਸਦ ਵੀ ਲਾਈਵ ਹੋ ਕੇ ਸਾਰਿਆਂ ਨੂੰ ਦੱਸਣਾ, ਅਤੇ ਚਲੋ ਬਾਕੀ ਵਧੀਆ ਜੀ, ਕਬੱਡੀ ਜਿੰਦਾਬਾਦ ਆ, ਅਤੇ ਕਬੱਡੀ ਦੇ ਸਾਡਾ ਕਬੱਡੀ ਨਾਲ ਪਿਆਰ ਆ, ਕਬੱਡੀ ਕਰਕੇ ਜਾਂ ਜੋ ਵੀ ਕਬੱਡੀ ਨੇ ਨਾਂ ਦਿੱਤਾ ਜਾਂ ਕਬੱਡੀ ਕਰਕੇ ਐਸਾ ਕੁਛ, ਸਾਡਾ ਫਰਜ਼ ਬਣਦਾ ਵੀ ਅਸੀਂ ਕਬੱਡੀ ਦਾ ਜੋ ਵੀ ਸਹੀ ਸਾਨੂੰ ਜੋ ਪਤਾ ਹੋਵੇ, ਹਾਂ ਸਹੀ ਨੌਲੇਜ ਉਹ ਦੱਸ ਸਕੇ ਸਾਰਿਆਂ ਨੂੰ, ਅਤੇ ਵੀ ਨਵੇਂ ਮੁੰਡਿਆਂ ਵਾਸਤੇ, ਕਿਉਂਕਿ ਨਵੇਂ ਮੁੰਡਿਆਂ ਦਾ ਬਹੁਤ ਹੁੰਦਾ ਵੀ ਪੰਜ ਸ਼ਹਿਰ ਜੇ ਪਲੇਅਰ ਬਣਨਾ ਕਿ ਕੋਚਿੰਗ ਕੋ ਕੋਚ ਲੈਣੀ ਆ, ਜਿਹਨੇ ਮਿਹਨਤ ਪਲੇਅਰ ਉਹੀ ਬਣਨਾ, ਮਿਹਨਤ ਨੂੰ ਆਪ ਹੀ ਕਰਨੀ ਪੈਣੀ ਆ, ਠੀਕ ਆ ਜੀ। ਅਤੇ ਸਭ ਤੋਂ ਇਹ ਆ ਵੀ ਨਵੇਂ ਮੁੰਡੇ ਸ਼ਾਮ ਨੂੰ ਨਾ ਗਰਾਊਂਡ 'ਚ ਗੇਮ ਲਾਇਆ ਕਰੋ, ਵੀ ਸ਼ਾਮ ਨੂੰ ਜੇ ਨਵੇਂ ਮੁੰਡੇ ਪਿੰਡ ਨਾ ਇਕੱਠੇ ਆ ਗਏ ਮੁੰਡੇ ਖੇਡਿਆ ਕਰੋ, ਨਵੇਂ ਮੁੰਡਿਆਂ ਨੂੰ ਕਬੱਡੀ ਖੇਡੇ ਆਉਣੀ ਆ, ਠੀਕ ਆ। ਬਾਕੀ ਤੁਹਾਨੂੰ ਮਿਹਨਤ ਕਰਦਾ ਬਾਅਦ 'ਚ, ਫਿਰ ਤੁਸੀਂ ਜਿੱਦਾਂ ਹੋਰ ਹੁੰਦਾ ਉਹ ਬਾਅਦ 'ਚ ਕਰੋ, ਪਰ ਪਹਿਲਾਂ ਤੁਸੀਂ ਕਬੱਡੀ ਖੇਡਣੀ ਸਿੱਖੋ, ਨਵੇਂ ਮੁੰਡਿਆਂ ਨੂੰ ਗੇਮ ਲਾਇਆ ਕਰੋ ਸ਼ਾਮ ਨੂੰ ਪਿੰਡ 'ਚ, ਅਤੇ ਖੇਡਿਆ ਕਰੋ, ਠੀਕ ਆ ਜੀ। ਅਤੇ ਹੋਰ ਸਭ ਠੀਕ ਆ ਜੀ, ਵਧੀਆ ਨਾ। ਅਤੇ ਚਲੋ ਠੀਕ ਆ, ਮਤਲਬ ਇਹੀ ਸੀਗਾ ਆਪਾਂ ਦੇਣੀ ਜਾਣਕਾਰੀ ਵੀ ਖਾਸ ਕਰ ਘਰ ਦੇ ਵਾਸਤੇ, ਵੀ ਪਲੇਅਰਾਂ ਦੇ ਨਵੇਂ ਮੁੰਡੇ ਹਾਂ ਵੀ ਵਧੀਆ ਕਬੱਡੀ ਖਿਡਾਓ, ਪਰ ਆਪਣੇ ਘਰ ਰਹਿ ਕੇ, ਠੀਕ ਆ, ਘਰ ਦੀ ਖੁਰਾਕ ਖਾ ਕੇ। ਅਤੇ ਚਲੋ ਠੀਕ ਆ, ਫਿਰ ਆਪਾਂ ਫਿਰ ਕਿਸੇ ਲਾਈਵ ਹੋਵਾਂਗੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।